ਇੱਥੇ ਮਰੇ ਬੰਦੇ ਕੀਤੇ ਜਾਂਦੇ ਨੇ ਜਿਉਂਦੇ। ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਲੋੜਵੰਦ ਤੱਕ ਪਹੁੰਚ ਸਕੇ। ਸਿਵਿਆਂ 'ਚ ਪਏ ਬੰਦੇ ਉਠਾਤੇ ਬਾਬੇ ਦੀ ਦਵਾਈ ਨੇ। ਪੰਜਾਬ ਦੇ ਇਸ ਬਾਬੇ ਦੇ ਚਰਚੇ ਪੂਰੀ ਦੁਨੀਆ 'ਚ। ਅਤੇ ਉਹ ਜਾਣੀ ਐਂ ਹੋ ਗਿਆ ਸੀਗਾ ਵੀ ਜਿਵੇਂ ਗੁਜ਼ਰ ਗਿਆ ਹੁੰਦਾ ਹੈਗਾ। ਅੱਛਾ, ਅਸੀਂ ਜਵਾਬ ਦੇ ਤਾ ਸੀ, ਜਾਣੀ ਉਹਦੇ ਮੂੰਹ 'ਚ ਦਵਾਈ ਪਾ ਤੀ ਬਜ਼ੁਰਗਾਂ ਨੇ। ਦਵਾਈ ਪਾ ਕੇ ਕਹਿੰਦਾ ਭਾਈ ਲੈ ਜਾਓ, ਇਹਦੇ 'ਚ ਤਾਂ ਕੁਛ ਹੈ ਨੀਗਾ। ਅਤੇ ਉਹ ਗੱਡੀ 'ਚ ਹੱਲ ਹੁੱਲ ਕੇ ਉਹਦੇ ਜਾਣੀ ਉਹ ਦਵਾਈ ਅੰਦਰ ਲੰਘ ਗਈ। ਅੱਛਾ, ਅੰਦਰ ਲੰਘ ਗਈ। ਜਦੋਂ ਉਹਨੂੰ ਸੰਸਕਾਰ ਕਰਨ ਦੀ ਸਲਾਹ ਕਰੀ ਉਹਨਾਂ ਨੇ, ਅਤੇ ਉਸ ਮੌਕੇ ਜਾਣੀ ਮੁੰਡਾ ਅੱਖਾਂ ਮਟਕਾਵੇ, ਮਤਲਬ ਸਿਵਿਆਂ 'ਚ ਪਿਆ ਬੰਦਾ, ਉਹਨੂੰ ਉਲਟੀ ਆ ਗਈ। ਉਲਟੀ ਆ ਕੇ ਉਹਦੀ ਫੇਰ ਲੈ ਕੇ ਭੱਜਿਆ ਜਾਣੀ। ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਹ ਪਿੰਡ ਬਡਰੁੱਖਾਂ ਦੀਆਂ ਨੇ। ਇੱਥੇ ਮਰੇ ਬੰਦੇ ਤੱਕ ਜਿਉਂਦੇ ਕੀਤੇ ਜਾਂਦੇ ਆ। ਹੈਰਾਨ ਹੋਵੋਗੇ ਕਿ ਮਰੇ ਬੰਦੇ ਕਿਵੇਂ ਜਿਉਂਦੇ ਹੋ ਸਕਦੇ ਆ, ਪਰ ਇਹ ਸੱਚ ਹੈ। ਜੇਕਰ ਕਿਸੇ ਨੂੰ ਵੀ ਸੱਪ ਨੇ ਡੱਸਿਆ ਹੋਵੇ ਜਾਂ ਸੱਪ ਦਾ ਜ਼ਹਿਰ ਬਹੁਤ ਜ਼ਿਆਦਾ ਚੜ੍ਹ ਗਿਆ ਹੋਵੇ ਤਾਂ ਪਿੰਡ ਬਡਰੁੱਖਾਂ ਵਿਖੇ ਆਓ। ਪਿੰਡ ਬਡਰੁੱਖਾਂ ਵਿਖੇ ਆ ਕੇ ਜਿਹੜੇ ਬੰਦਿਆਂ ਦੇ ਵਿੱਚ ਥੋੜ੍ਹੇ ਜਿਹੇ ਸਾਹ ਵੀ ਚੱਲਦੇ ਆ ਤਾਂ ਉਹਨਾਂ ਦਾ ਸ਼ਰਤੀ ਇਲਾਜ ਕੀਤਾ ਜਾਂਦਾ। ਇੱਥੇ ਬਜ਼ੁਰਗ ਨੇ, ਇਹਨਾਂ ਦਾ ਨਾਮ ਵੈਦ ਸਿਆਮ ਸਿੰਘ ਹੈ, ਇਹਨਾਂ ਦੇ ਪਿਤਾ ਜੀ ਵੈਦ ਮਹਿੰਦਰ ਸਿੰਘ ਹੁੰਦੇ ਸੀ ਜਿਹੜੇ ਕਿ ਸ਼ਰਤੀ ਇਲਾਜ ਤੱਕ ਕਰ ਦਿੰਦੇ ਹੁੰਦੇ ਸੀ। ਇੱਥੇ ਫ੍ਰੀ ਇਲਾਜ ਸੱਪਾਂ ਦਾ, ਜਿਹੜੇ ਡੱਸੇ ਹੋਏ ਜ਼ਹਿਰੀਲੇ ਸੱਪ ਨੇ ਉਹਨਾਂ ਦਾ ਕੀਤਾ ਜਾਂਦਾ। ਸਾਡੇ ਨਾਲ ਬਜ਼ੁਰਗ ਖੜ੍ਹੇ ਹੈ। ਬਾਬਾ ਜੀ, ਪਹਿਲਾਂ ਤਾਂ ਇਹ ਦੱਸੋ ਕਿ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਹ ਇਲਾਜ ਕਰਦਿਆਂ ਨੂੰ, ਫ੍ਰੀ ਸੇਵਾ ਕਰਦੇ ਹੋਏ? ਇਹਦੇ 60-65 ਸਾਲ ਹੋ ਗਏ ਹੁਣ। 60-65 ਸਾਲ ਪਹਿਲਾਂ ਬਜ਼ੁਰਗ ਕਰਦੇ ਹੁੰਦੇ? ਕਰਦੇ ਤੇ ਪਹਿਲਾਂ। ਅੱਛਾ, ਅਤੇ ਕਿੰਨੇ ਕੁ ਰੋਜ਼ ਮਰੀਜ਼ ਆ ਜਾਂਦੇ ਬਾਬਾ ਜੀ? ਮਰੀਜ਼ ਜਾਣੀ ਆ ਜਾਂਦੇ ਨੇ 30-35 ਰੋਜ਼ ਆ ਜਾਂਦੇ ਨੇ। ਅੱਛਾ, ਅਤੇ ਸ਼ਰਤੀ ਇਲਾਜ ਕਰ ਦਿੰਦੇ ਹੋ? ਹਾਂ ਬਿਲਕੁਲ, ਇਲਾਜ ਹੋ ਜਾਂਦਾ। ਅਤੇ ਬਾਬਾ ਜੀ, ਇੱਕ ਕੋਈ ਐਸਾ ਕਿੱਸਾ ਦੱਸੋ, ਕੋਈ ਮਰਿਆ ਬੰਦਾ ਪਿਆ ਜਿਹਦੀ ਜ਼ਹਿਰ ਚੜ੍ਹੀ ਹੋਵੇ, ਦਵਾਈ ਲੈ ਕੇ ਉਹ ਖੜ੍ਹਾ ਹੋ ਗਿਆ ਹੋਵੇ? ਉਹਨਾਂ ਵਾਲਾ ਦਾ ਮੁੰਡਾ ਹੋਇਆ ਜੀ। ਕਿਵੇਂ ਸੀ ਉਹ ਕਿੱਸਾ? ਅਤੇ ਉਹ ਜਾਣੀ ਐਂ ਹੋ ਗਿਆ ਸੀਗਾ ਵੀ ਜਿਵੇਂ ਗੁਜ਼ਰ ਗਿਆ ਹੁੰਦਾ ਹੈਗਾ। ਅੱਛਾ, ਅਸੀਂ ਜਵਾਬ ਦੇ ਤਾ ਸੀ, ਜਾਣੀ ਉਹਦੇ ਮੂੰਹ 'ਚ ਦਵਾਈ ਪਾ ਤੀ ਬਜ਼ੁਰਗਾਂ ਨੇ। ਦਵਾਈ ਪਾ ਕੇ ਕਹਿੰਦਾ ਭਾਈ ਲੈ ਜਾਓ, ਇਹਦੇ 'ਚ ਤਾਂ ਕੁਛ ਹੈ ਨੀਗਾ। ਅਤੇ ਉਹ ਗੱਡੀ 'ਚ ਹੱਲ ਹੁੱਲ ਕੇ ਉਹਦੇ ਜਾਣੀ ਉਹ ਦਵਾਈ ਅੰਦਰ ਲੰਘ ਗਈ। ਅੱਛਾ, ਅੰਦਰ ਲੰਘ ਗਈ। ਜਦੋਂ ਉਹਨੂੰ ਸੰਸਕਾਰ ਕਰਨ ਦੀ ਸਲਾਹ ਕਰੀ ਉਹਨਾਂ ਨੇ, ਅਤੇ ਉਸ ਮੌਕੇ ਜਾਣੀ ਮੁੰਡਾ ਅੱਖਾਂ ਮਟਕਾਵੇ, ਮਤਲਬ ਸਿਵਿਆਂ 'ਚ ਪਿਆ ਬੰਦਾ, ਉਹਨੂੰ ਉਲਟੀ ਆ ਗਈ, ਉਲਟੀ ਆ ਕੇ ਉਹਦੀ ਫੇਰ ਲੈ ਕੇ ਭੱਜਿਆ ਛੱਡ ਲਵੇ। ਸਿਵਿਆਂ 'ਚ ਪਿਆ ਬੰਦਾ ਖੜਾ ਹੋ, ਉਹ ਬੰਦਾ ਜਿਉਂਦਾ ਹੈਗਾ ਜਾਣੀ। ਤਾਂ ਦੇਖ ਸਕਦੇ ਹੋ ਕਿ ਕਿੰਨੀ ਕਰਾਮਾਤ ਹੈ ਇਹ ਦਵਾਈ ਦੇ ਵਿੱਚ। ਬਾਬਾ ਜੀ, ਇਹ ਦਵਾਈ ਲਾਉਣ ਵਾਲੀ ਹੈ ਜਾਂ ਪੀਣ ਵਾਲੀ ਹੈ? ਇਹ ਦੋਨੇ ਲੋਟਾਂ ਦੀ ਹੈ, ਨਾਲੇ ਤਾਂ ਲਾਉਣ ਵਾਲੀ ਹੈ ਅਤੇ ਨਾਲੇ ਪਿਆਉਣ ਵਾਲੀ ਹੈ। ਅਤੇ ਸੱਪ ਕਿੰਨੇ ਕੁ ਜ਼ਹਿਰੀਲੇ ਹੁੰਦੇ ਆ ਜਿਹੜੇ ਦੱਸਦੇ ਆ? ਕਈ ਲੋਕ ਕਹਿੰਦੇ ਕਿ ਸੱਪ ਜ਼ਹਿਰੀਲੇ ਨਹੀਂ ਹੁੰਦੇ ਹੈਗੇ। ਸੱਪ ਦੀ ਤਾਂ ਕੋਈ ਉਹ ਮਿਆਦ ਹੀ ਨਹੀਂ ਹੈ ਵੀ ਕਿਹੜੇ 'ਚ ਕਿੰਨੀ ਜ਼ਹਿਰ ਹੈਗੀ। ਸਾਰਿਆਂ 'ਚ ਜ਼ਹਿਰ ਹੁੰਦੀ ਹੈ, ਐਵੇਂ 5-4 ਸੱਪ ਨੇ ਜਿਹੜੇ ਬਿਨਾਂ ਜ਼ਹਿਰ ਤੋਂ ਹੁੰਦੇ ਨੇ। ਅੱਛਾ, ਅਤੇ ਬਾਬਾ ਜੀ, ਇਲਾਜ ਕੀ ਕਰ ਸਕਦੇ ਹਾਂ ਜੇ ਘਰ ਦੇ ਵਿੱਚ ਇਲਾਜ ਕਰਨਾ ਹੋਵੇ ਸੱਪ ਡੱਸੇ ਦਾ? ਘਰ ਦੇ ਵਿੱਚ ਤਾਂ ਬਸ ਬੰਨ ਦਾ ਇਲਾਜ ਹੈ ਵੀ ਬੰਨ ਮਾਰ ਲਓ ਅਤੇ ਬੰਨ ਮਾਰ ਕੇ ਉਹਦਾ ਖੂਨ ਦਾ ਸਰਕਲ ਰੋਕ ਦਿਓ, ਬਸ ਉਹਦੀ ਵੈਦ ਲਵੇ ਪਹੁੰਚ ਜਾਓ ਜਿੱਥੇ ਵੀ ਵੈਦ ਹੁੰਦਾ। ਪੱਛ ਮਾਰ ਦਿਓ ਜਾਣੀ? ਨਹੀਂ, ਪੱਛ ਨਹੀਂ ਲਾਉਣਾ ਘਰੇ, ਪੱਛ ਨਹੀਂ ਲਾਉਣਾ। ਜਾਣੀ ਅਸੀਂ ਪੱਸਾਂ ਬਾਰੇ, ਸਾਨੂੰ ਇਹਦੇ ਬਾਰੇ ਪਤਾ ਨਹੀਂ, ਅਸੀਂ ਕਹਿੰਦੇ ਨਹੀਂ ਹਾਂ ਕਿਸੇ ਨੂੰ ਵੀ ਪੱਸ ਲਾ ਕੇ ਆਓ। ਅੱਛਾ, ਫਿਰ ਤੁਸੀਂ ਪੱਛ ਲਾਉਂਦੇ ਹੋ? ਅਸੀਂ ਉਰੇ ਆ ਕੇ ਪੱਸ ਲਾ ਕੇ ਫਿਰ ਦਵਾਈ ਲਾਉਂਦੇ। ਅੱਛਾ, ਅਤੇ ਫਿਰ ਦਵਾਈ ਪਿਲਾਉਣੇ ਕਦੋਂ ਜਿਹੜੀ ਪੀਣ ਵਾਲੀ ਦਵਾਈ? ਉਹ ਜਦੋਂ ਬੰਦੇ ਨੂੰ ਘਬਰਾਹਟ ਹੋ ਜੇ। ਘਬਰਾਹਟ ਹੁੰਦੀ? ਜਦੋਂ ਘਬਰਾਹਟ ਕਹੇ ਵੀ ਮੈਨੂੰ ਘਬਰਾਹਟ ਹੋਣ ਲੱਗ ਗਈ, ਉਦੋਂ ਪਿਓਗੇ। ਅਤੇ ਕਿੰਨੇ ਕੁ ਮਰੀਜ਼ ਰੋਜ਼ ਆ ਜਾਂਦੇ ਆਪਣੇ ਕੋਲ? ਆ ਜਾਂਦੇ 30-35 ਰੋਜ਼ ਆ ਜਾਂਦੇ। ਕੋਈ ਪੈਸਾ ਤਾਂ ਨਹੀਂ ਲੈਂਦੇ ਤੁਸੀਂ? ਨਹੀਂ, ਕਿਸੇ ਤੋਂ ਨਹੀਂ ਲੈਂਦੇ। ਜਾਣੀ ਕਿ ਪਰਿਵਾਰ ਸਾਰਾ ਸੇਵਾ ਦੇ ਵਿੱਚ ਲੱਗਿਆ? ਸੇਵਾ ਦੇ ਵਿੱਚ ਹੀ ਹਾਂ। ਅਤੇ ਸ਼ਰਤੀ ਇਲਾਜ ਹੈ ਨਾ? ਸ਼ਰਤੀ ਇਲਾਜ। ਅਤੇ ਬਜ਼ੁਰਗ ਕਿੰਨੀ ਉਮਰ ਭੋਗ ਕੇ? ਉਹ 95 ਸਾਲ ਦੇ ਹੋ ਕੇ ਗੁਜ਼ਰੇ ਨੇ। 95 ਸਾਲ, ਬਸ 2 ਮਹੀਨੇ ਹੋਏ ਨੇ ਹੁਣ ਗੁਜ਼ਰਿਆਂ ਨੂੰ। ਅਤੇ ਇਹ ਕੋਈ ਤੁਹਾਨੂੰ ਬਖਸ਼ਿਆ ਪਰਿਵਾਰ ਨੂੰ? ਇਹ ਸੰਤਾਂ ਦਾ ਬਚਨ ਵੀ ਹੈਗਾ ਕਰਿਆ ਹੋਇਆ, ਅਤੇ ਸੰਤਾਂ ਦੀ ਦੱਸੀ ਹੋਈ ਦਵਾਈ ਵੀ ਹੈ ਵੀ ਜਾਣੀ ਅਸੀਂ ਕਰਦੇ ਵੀ ਪਰਮਾਤਮਾ ਦੇ ਭਰੋਸੇ ਹਾਂ। ਅੱਛਾ, ਅਸੀਂ ਕੋਈ ਐਂ ਨਹੀਂ ਕਹਿੰਦੇ ਵੀ ਅਸੀਂ ਜਾਂ ਰਾਜੀ ਕਰਦੇ ਹਾਂ, ਨਾ, ਇਹ ਕਰਦਾ ਪਰਮਾਤਮਾ ਰਾਜੀ ਹੈ। ਜਾਣੀ ਪਰਿਵਾਰ ਨੂੰ ਬਖਸ਼ ਹੋਈ ਹੋਈ ਹੈ, ਜਿਹੜਾ ਬੰਦਾ ਵੀ ਇੱਥੇ ਆ ਜਾਏ ਤਾਂ ਬਚ ਜਾਂਦਾ। ਬਖਸ਼ ਸਮਝ ਲਓ ਵੀ ਜਾਣੀ ਪਰਮਾਤਮਾ ਰਾਜੀ ਕਰਦਾ ਵੀ ਅਸੀਂ ਤਾਂ ਦਵਾਈ ਲਾਉਣ ਵਾਲੇ ਹਾਂ। ਅਤੇ ਬਜ਼ੁਰਗਾਂ ਕੋਲ ਇਹ ਗੁਣ ਫਿਰ ਕਿੱਥੋਂ ਆਇਆ? ਇਹ ਸੰਤ ਸਵਾਮੀ ਚਤਰਦਾਸ ਜੀ ਹੁੰਦੇ। ਅੱਛਾ, ਉਹਨਾਂ ਦੀ ਦਵਾਈ ਹੈ ਦੱਸੀ ਹੋਈ। ਅੱਛਾ, ਅਤੇ ਉਹਨਾਂ ਦੀ ਜਾਣੀ ਬਜ਼ੁਰਗਾਂ ਨੇ ਪੂਰੀ ਉਸੇ ਲੋੜ ਦੀ ਨਿਭਾਈ ਹੈ ਗੱਲ ਜਿਸ ਤਰ੍ਹਾਂ ਦੱਸੀ ਸੀ ਉਹਨਾਂ ਨੇ। ਅੱਛਾ, ਵੀ ਜਾਣੀ ਹਰ ਇੱਕ ਬੰਦਾ ਠੀਕ, ਪੀੜ੍ਹੀ ਦਰ ਪੀੜ੍ਹੀ ਇਹ ਚੱਲਦਾ ਹੁੰਦਾ? ਹਾਂ, ਚੱਲਦਾ। ਅੱਗੇ ਜਾਣੀ ਤੁਸੀਂ ਆਪਣੇ ਪਰਿਵਾਰ ਨੂੰ ਵੀ, ਆਪਣੇ ਬੱਚਿਆਂ ਨੂੰ ਵੀ ਸਿਖਾ ਰਹੇ ਹੋ ਇਹ ਕੰਮ? ਹਾਂ, ਸਿਖਾਈ ਜੀ ਨੇ। ਅੱਛਾ, ਲਾਉਂਦੇ ਨੇ ਨਾਲ ਸਾਡੇ, ਲਾਉਣ ਲੱਗ ਜਾਂਦੇ ਨੇ ਜਦੋਂ ਕਦੇ ਅਸੀਂ ਥੱਕੇ ਥੁੱਕੇ ਹੋਈਏ, ਪਰਾ ਉਰਾ ਵਗ ਜਾਈਏ ਤਾਂ ਲਾਉਂਦੇ ਨੇ ਕਹਿੰਦੇ। ਅੱਛਾ ਅੱਛਾ, ਕਿੰਨੇ ਕੁ ਮਰੀਜ਼ ਆ ਜਾਂਦੇ ਬਾਬਾ ਜੀ ਰੋਜ਼? ਜਾਣੀ 30-35 ਬੰਦੇ ਰੋਜ਼ ਆ ਜਾਂਦੇ ਨੇ। 30-35? ਹਾਂ, 40 ਤੱਕ ਵੀ ਹੋ ਜਾਂਦੇ ਨੇ, 30 ਵੀ ਹੋ ਜਾਂਦੇ ਨੇ, 25 ਵੀ ਰਹਿ ਜਾਂਦੇ ਨੇ, ਐਂ ਹੋ ਜਾਂਦੇ। ਇੱਕ ਵਾਰ ਨੰਬਰ ਬੋਲ ਦਿਓ ਆਪਣਾ। 94-647-0-6-56। ਠੀਕ ਹੈ, ਧੰਨਵਾਦ ਬਾਬਾ। ਸੋ ਇਹ ਅਗਲੀ ਪੀੜ੍ਹੀ ਹੈ ਬਜ਼ੁਰਗਾਂ ਦੀ, ਜਿਹੜੀ ਅੱਜ ਵੀ ਫ੍ਰੀ ਸੇਵਾ ਕਰ ਰਹੀ ਹੈ, ਸੱਪਾਂ ਦਾ ਫ੍ਰੀ ਇਲਾਜ ਕਰਦੇ ਆ। ਪਹਿਲਾਂ ਬਜ਼ੁਰਗਾਂ ਨਾਲ ਮਿਲਾਇਆ ਅਤੇ ਇਹ ਵੀਰ ਨੇ ਜਿਹੜੇ ਫ੍ਰੀ ਦੇ ਵਿੱਚ ਇਲਾਜ ਕਰਦੇ ਆ। ਬਾਈ ਜੀ, ਕਿੰਨੀ ਕੁ ਭੀੜ ਲੱਗ ਜਾਂਦੀ ਹੈ ਤੁਸੀਂ ਸ਼ਾਮ ਨੂੰ ਜਦੋਂ ਇਲਾਜ ਕਰਦੇ ਹੋ?
अच्छा कई बार लगातार ते किन्ने क बजे फिर किन्ने क बजे फिर बैने उथे बजे दा टाइम दा ब्रेक कोई नहीं वैसे अच्छा हुन जण के 6 बजे तक उधर बैठे हुंदे ने 6 बजे तो बाद फिर बस इथे काम स्टार्ट हो जांदा सारी रात ही चली जांदा सारी रात ही चली जांदा ते भाई जी फिर सौण दा की टाइम अपना सौण सौण दा कोई टाइम नहीं भरावा कोई पता नहीं लगदा वी कदों हो लंघे टाइम अच्छा कई बार तो नहाने धोने का टाइम नहीं लगता यही पता 12 भी बज जाने फिर रोटी किहड़े वेले खाने हो बस बिच दी माड़ा मोटा टाइम लगता है फिर अच्छा नाल कोई हुंदा थोड़े सहयोगी बंदा हैगा एक आ जांदा हुण बेचारा कम कराउंदा फिर भाई जी सेवा तां तुसीं फ्री करदे हो फिर जिहड़ा ओह नाल बंदा उहनूं पैसे देने पैंदे होणगे कई वार बिच भाई अगला पुछ लैंदा भी कोई सेवा भाई थोड़ी इच्छा हैगी चल ओह जा अगले नूं उहनूं दवा दे बिच अच्छा ते भाई कदे फिर ऐ आकदे नहीं हैगे जदों रात नूं सुत्ते पए हुण कुंडा खड़क जांदा है गेट खड़क जांदा है वी भाई इलाज करो हुण देख भरावा इह पहलां तों ही चलदा आपणा कम्म कोई ओह नहीं जने हुण अगला चल के तो आना ही है हुण आपां डॉक्टर कोले तां क्यों आखर नूं उहनूं बुलाउणा ही पैंदा ना देखना तो पैंदा किवें वी कोई मरीज हैगा अच्छा घर दे आकदे नहीं हैगे वी भाई सारा दिन ही मरीज आई जांदे रहिंदे आ चली जांदा भरावा हुण की करे अच्छा ਤੇ ਬੱਚੇ ਕਿੰਨੇ ਨੇ ਤੁਹਾਡੇ ਇੱਕ ਬੇਟਾ ਉਹਨੂੰ ਵੀ ਫਿਰ ਇਹ ਗੁਣ ਦਿੱਤਾ ਹਜੇ ਉਹਨੇ ਕੁਝ ਕਰਿਆ ਨਹੀਂ ਗਾ ਵੈਸੇ ਉਹਨੂੰ ਵੀ ਇਹੀ ਦੇਣਾ ਗਾ ਗੁਣ ਦਊਂਗੇ ਜਾਣੀ ਪੀੜ੍ਹੀ ਦਰ ਪੀੜ੍ਹੀ ਚਲਾਉਂਗੇ ਪੀੜ੍ਹੀ ਦਰ ਪੀੜ੍ਹੀ ਚੱਲੂ ਫਿਰ ਜੀ ਇਹ ਤੇ ਬਾਈ ਜੀ ਬਡਰੁੱਖਾਂ ਦਾ ਬਹੁਤ ਨਾਮ ਹੈ ਪੰਜਾਬ ਦੇ ਵਿੱਚ ਤੇ ਪੰਜਾਬ 'ਚੋਂ ਵੀ ਆਉਂਦੇ ਆ ਕਿ ਆਪਣੇ ਏਰੀਏ ਦੀ ਬੰਦੇ ਆ ਜਾਂਦੇ ਆ ਨਹੀਂ ਪੰਜਾਬ ਬੜੇ ਬਹੁਤ ਦੂਰ ਦੂਰ ਆਉਂਦੇ ਸਾਰੇ ਪੰਜਾਬ 'ਚ ਹੀ ਆਉਂਦੇ ਕਿੱਥੋਂ ਬੰਦੇ ਆ ਜਾਂਦੇ ਆ ਇਹ ਤਾਂ ਕੋਈ ਭੇਤ ਹੀ ਨਹੀਂ ਵੀਰ ਜੀ ਕਿ ਕਦੋਂ ਕਿੱਥੋਂ ਆ ਜੇ ਬੰਦਾ ਨਾ ਅੱਛਾ ਕੋਈ ਉਹ ਨਹੀਂ ਹੈਗਾ ਜੇ ਆਪਾਂ ਪੰਜਾਬ ਤੋਂ ਬਾਹਰ ਦੇ ਵੀ ਬੰਦੇ ਆ ਜਾਂਦੇ ਆ ਬਚਾਉਂਦੇ ਨੇ ਅੱਛਾ ਬਾਹਰ ਦੇ ਵੀ ਆ ਜਾਂਦੇ ਨੇ ਬਾਈ ਜੀ ਇਕੱਲੇ ਆਪਾਂ ਸੱਪ ਦਾ ਇਲਾਜ ਕਰਦੇ ਹਾਂ ਜਾਂ ਹੋਰ ਕੋਈ ਇਲਾਜ ਵੀ ਹੈਗਾ ਆਪਣੇ ਦੇਖੋ ਮੈਂ ਤਾਂ ਹੁਣ ਭਰਾਵਾ ਇਕੱਲਾ ਸੱਪ ਦਾ ਹੀ ਕਰਦਾ ਹਜੇ ਅੱਛਾ ਅਤੇ ਬਾਕੀ ਇਹ ਚਾਚੇ ਹੋਈ ਨੇਗੇ ਇਹ ਦੂਜਾ ਵੀ ਕਰਦੇ ਨੇ ਇਲਾਜ ਚਮੜੀ ਦਾ ਚਮੜੀ ਦਾ ਤਾਂ ਇਲਾਜ ਆਪਣੇ ਕੋਲ ਚੱਲਦਾ ਸਾਰੇ ਚੱਲਦਾ ਸੱਪ ਦਾ ਚੱਲਦਾ ਚਮੜੀ ਦਾ ਵੀ ਚੱਲਦਾ ਬਾਕੀ ਆਮ ਜਿਹੜਾ ਹੋਰ ਦਵਾਈਆਂ ਨੇ ਵੈਸੇ ਉਹ ਆਪਣੇ ਚਾਚਾ ਜੀ ਕਰਦੇ ਨੇ ਅਤੇ ਆਪਣਾ ਭਰਾ ਕਰਦਾ ਡਾਕਟਰ ਇਹ ਅੱਛਾ ਠੀਕ ਹੈ ਬਾਈ ਇੱਕ ਡਾਕਟਰੀ ਦੁਕਾਨ ਆਪਣੀ ਨਾ ਨਾਲ ਉਹ ਭਰਾ ਫਿਰ ਉਹ ਕਰਦਾ ਜਿਵੇਂ ਪਾਕੇ ਵਾਲੇ ਆ ਗਏ ਬਰਨਾਮੇ ਵਾਲੇ ਆ ਗਏ ਇਹ ਵੀ ਸਾਰਾ ਕੰਮ ਕਰਦੇ ਅਸੀਂ ਮਤਲਬ ਜਾਣੀ ਕਿ ਤੜਕੇ ਦੀ ਡਿਊਟੀ ਬਜ਼ੁਰਗ ਸੰਭਾਲ ਲੈਂਦੇ 6 ਵਜੇ ਤੱਕ ਦੀ 6 ਵਜੇ ਤੋਂ ਬਾਅਦ ਫਿਰ ਤੁਸੀਂ ਚੱਲਦੇ ਹਾਂ ਅਸੀਂ ਚੱਲਦੇ ਬਾਈ ਬਹੁਤ ਵਧੀਆ ਸੇਵਾ ਕਰ ਰਹੇ ਹੋ ਮੁਫਤ ਦੇ ਵਿੱਚ ਸੇਵਾ ਕਰ ਰਹੇ ਹੋ ਬਹੁਤ ਹੱਲਾਸ਼ੇਰੀ ਦੇਣੀ ਬਣਦੀ ਹੈ ਤੁਹਾਨੂੰ ਅਤੇ ਬਾਈ ਜੇ ਮੈਂ ਗੱਲ ਕਰਾਂ ਕਿ ਤੁਹਾਡੇ ਪਰਿਵਾਰ ਦੇ ਕਿੰਨੇ ਕੁ ਮੈਂਬਰ ਨੇ ਜੇ ਲਾ ਮਿਲਾ ਕੇ ਬਜ਼ੁਰਗਾਂ ਦੀ ਗੱਲ ਕਰ ਲਈਏ ਕਿੰਨੇ ਭੈਣ ਭਾਈ ਹੋ ਤੁਸੀਂ ਸਾਰੇ ਅਸੀਂ ਤਾਂ ਦੇਖੋ ਦੋ ਹੀ ਭਰਾ ਹਾਂਗੇ ਇੱਕ ਭੈਣ ਆ ਕੋਈ ਚਾਚੇ ਦਾ ਹੈ ਹੈ ਚਾਚੇ ਦਾ ਚਾਚੇ ਦਾ ਇੱਕ ਚਾਚੇ ਦਾ ਬੇਟਾ ਹੈਗਾ ਗੁੱਡੀ ਹੈ ਇੱਕ ਦੂਜੇ ਵੱਡੇ ਚਾਚੇ ਦੇ 3 ਗੁੱਡੀਆਂ ਨੇਗੀਆਂ ਮਤਲਬ ਸਾਰਾ ਸਾਰਾ ਸਾਰੇ ਕਰਦੇ ਆ ਸਾਰਾ ਪਰਿਵਾਰ ਨੂੰ ਇਹ ਹੀ ਗੁਣ ਹੈ ਬਈ ਸਾਰੇ ਕਰਦੇ ਆ ਹਾਂ ਅੱਛਾ ਦੇਖੋ ਕੋਈ ਜਿਵੇਂ ਬੁੜੀਆਂ ਵੀ ਆ ਜਾਂਦੇ ਨੇ ਫਿਰ ਕਈ ਇਹੋ ਜਿਹੀ ਜਗ੍ਹਾ ਹੁੰਦੀ ਆ ਦਿੰਦੀ ਵੱਡੀ ਫਿਰ ਬੁੜੀਆਂ ਤੋਂ ਵੀ ਦਵਾਈ ਲਵਾਉਣੀ ਪੈਂਦੀ ਸਾਨੂੰ ਅੱਛਾ ਹਾਂ ਉੱਥੇ ਆਪ ਨਹੀਂ ਦੇ ਸਕਦੇ ਨਾ ਫਿਰ ਉਹਨੂੰ ਦੱਸਿਆ ਵੀ ਇੱਥੋਂ ਐਂ ਕਰਕੇ ਨੂੰ ਐਂ ਕਰੋ ਵੀ ਉੱਥੇ ਉਹਨਾਂ ਤੋਂ ਦਵਾਈ ਲਵਾਉਣੀ ਪੈਂਦੀ ਹੈਗੀ ਠੀਕ ਹੈ ਬਹੁਤ ਬਹੁਤ ਜਾਣੀ ਕਿ ਤਕਰੀਬਨ ਜਾਣੀ ਸਾਡੇ ਪਰਿਵਾਰ ਦੇ ਵਿੱਚ ਸਾਰੇ ਹੀ ਕਰਦੇ ਨੇ ਕੋਈ ਉਹ ਨਹੀਂ ਹੈਗਾ ਵੀ ਬੰਦਾ ਕਿਤੋਂ ਵੀ ਚੱਲ ਕੇ ਆ ਜੇ ਆਖਰ ਦੇ ਵਿੱਚ ਕਿ ਬੰਦੇ ਨੇ ਹਾਜ਼ਰ ਰਹਿਣੀ ਰਹਿਣਾ ਸਾਡਾ ਅੱਛਾ ਮਤਲਬ ਖਾਲੀ ਕੋਈ ਨਹੀਂ ਜਾਂਦਾ ਹਾਂ ਵੀਰ ਬਾਈ ਕੋਈ ਐਸਾ ਕੇਸ ਹੋਇਆ ਹੋਵੇ ਜਿਹੜਾ ਅੱਜ ਵੀ ਯਾਦ ਹੋਵੇ ਦਿਮਾਗ ਦੇ ਵਿੱਚ ਬਹੁਤ ਟਿਪੀਕਲ ਕੇਸ ਹੋਵੇ ਬਹੁਤ ਔਖਾ ਕੇਸ ਹੋਵੇ ਦੇਖ ਭਰਾ ਆਪਣੇ ਸਭ ਊਂ ਤਾਂ ਵੈਸੇ ਕੇਸ ਔਖੇ ਹੀ ਹੁੰਦੇ ਨੇ ਜ਼ਿਆਦਾ ਕੋਈ ਐਂ ਨਹੀਂ ਗਾ ਉਹ ਦਵਾਈਆਂ ਦਵਾਈਆਂ ਦੇ ਕੇ ਸੈੱਟ ਕਰਨੇ ਪੈਂਦੇ ਨੇ ਉਲਟੇ ਉਲਟਿਆਂ ਦੇ ਕੇ ਵੀ ਜੇ ਅੰਦਰ ਲੰਘੇ ਜ਼ਹਿਰ ਉਲਟਿਆਂ ਦੇ ਕੇ ਫਿਰ ਉਹਦੇ ਨਾਲ ਠੀਕ ਹੁੰਦੇ ਨੇ ਉਹ ਹਾਂ ਠੀਕ ਹੈ ਬਜ਼ੁਰਗਾਂ ਨੇ ਤਾਂ ਬਈ ਬਥੇਰੇ ਉਹ ਕਰੇ ਨੇਗੇ ਪਹਿਲਾਂ ਕਿਉਂ ਕਈ ਇੱਕ ਬੰਦਾ ਪੰਨਾ ਵਾਲਾ ਦਾ ਸੀਗਾ ਜਮ੍ਹਾਂ ਸਿਵਿਆਂ 'ਚੋਂ ਮਰਿਆ ਹੋਈ ਆਇਆ ਸੀਗਾ ਉਹਨਾਂ ਨੇ ਉਹ ਕਰਿਆ ਠੀਕ ਉਹ ਠੀਕ ਹੈ ਬਾਈ ਜੀ ਉਹਨਾਂ ਤਾਂ ਬਹੁਤ ਕਰੇ ਨੇ ਵੈਸੇ ਸਾਡੇ ਕੋਲ ਹਾਲ ਦੀ ਘੜੀ ਸੁੱਖੇ ਹੈਗੇ ਠੀਕ ਹੀ ਨੇਗੇ ਚਲੋ ਕੋਈ ਜ਼ਿਆਦਾ ਉਹ ਨਹੀਂ ਹੋਇਆ ਠੀਕ ਹੈ ਬਾਈ ਜੀ ਇੱਥੇ ਮਰੇ ਬੰਦੇ ਕੀਤੇ ਜਾਂਦੇ ਨੇ ਜਿਉਂਦੇ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਲੋੜਵੰਦ ਤੱਕ ਪਹੁੰਚ ਸਕੇ ਸਿਵਿਆਂ 'ਚ ਪਏ ਬੰਦੇ ਉਠਾਤੇ ਬਾਬੇ ਦੀ ਦਵਾਈ ਨੇ ਪੰਜਾਬ ਦੇ ਇਸ ਬਾਬੇ ਦੇ ਚਰਚੇ ਪੂਰੀ ਦੁਨੀਆ 'ਚ